लुधियाना पुलिस ने साइबर सैल ने भर्ती के नाम से फर्जीवाड़ा चलाने वाले मामले का पर्दाफाश किया है। पुलिस कमिश्नर मनदीप सिंह सिद्धू ने दसा है कि इस फर्जीवाड़े का मास्टरमाइंड कुरुक्षेत्र की जेल में बैठा सारा नैटवर्क चला रहा है। मुलजम के इशारे से उसके साथी भोले भाले लोगों भर्ती के नाम से ठगी का शिकार बना रहे थे। मुलजम खुद को CCTNS जो कि NCBR का अदारा है दे अडिशनल DGP और डिप्टी कमांडेंट दस के भर्ती के नाम से लोगों ठगते सी। जानकारी देंदे पुलिस कमिश्नर मनदीप सिंह सिद्धू ने की दस्या, तुसीं भी सुनो। ये लुधियाना दे विच असीं रीओरगनाइज किया जिहड़ा साइबर सैल उहदे विच साढ़े ADCP हैडक्वार्टर जिहड़े रुपिंदर पट्टी के अंडर DSP राजकुमार ते जतिंदर जिहड़े साढ़े इंस्पैक्टर है एक रीओरगनाइज किए हुए साइबर सैल दे विच एक बड़ी परफेक्ट इन्हां ने केस ट्रेस किया जिहड़ा कि ऑल इंडिया लैवल ते उहनूं इंपैक्ट करदा है। इन्हां ने एक जेल संगरूर जेल च बैठे आदमी ने CCTNS वलंटीयर्स नाँ का एक वैबसाइट क्रिएट किया, एप्लीकेशन इनवाइट कीतियां, हर एप्लीकेशन देने वाले तो 999 रुपए उन्होंने वो थ्रू जिहड़े है वो जिहड़ा वो जमा कराने होंगे सीगे वह भी वो लिंक भेजे जाता सी, लिंक राही ऑनलाइन जमा कराए होंगे सी। ते इस केस नूं ट्रेस करते करते जिहड़ा असीं उन्हों अमन कुमार उर्फ अविलोक विराज ना दा आदमी जिदे ते 30 दे करीब मुकदमे दर्ज है ते कुरुक्षेत्र हरियाणे दा रहण वाला है ते इहदे इहदा नाभा जेल ब्रेक दे विच वी इहदा उहदे च हैगा सी अक्यूज्ड है जिहड़ा अरेस्ट है। उहने जेल दे विचों बैठिया ही ये आपदे मोबाइल ते एक इहो जिहा जिहड़ा सिस्टम बनाया। असीं जदों इनफॉर्मेशन मिली ते साडे ऑफिसर ने संगरूर जेल नाल लिंक कीता जिथे प्रेजेंटली जनवरी 2022 भी एक लगभग एक साल तो जिहड़ा उत्थे बंद आ उन्होंने असीं तालमेल किया, उन्होंने दस्या भी साडा वांटड अक्यूज है ते पर उन्होंने सानू संगरूर जेल ने टाइमली हैल्प दिंदिया होया इहदे दो मोबाइल है उहदे चों रिकवर कर ले। एक मोबाइल इहनू जदों फड़े जाण तों बाद इमीडिएटली इहने थल्ले मार के तोड़ता, उहदी स्क्रीन टुट गई, मे बी डाटा उहदे च सेफ होऊगा ते उत्थे एक डिफरेंट इहनां ते केस रजिस्टर्ड हो गया। ते इहनू इह कह सकदे आ कि एक इहोजा स्कैंडल जिहड़े लगभग 999 रुपए 400 बंदे जमा करा चुके सी UP दे, तेलंगाना दे, मध्य प्रदेश दे, पंजाब दे वलंटीयर्स इहदे विच जिहड़े इहनू जिहड़े इहदे वलंटीयर्स बने सी ते उह असीं केस क्रैक करन च कामयाब होए आ। ते मैनूं लगदा वी इहनां दा टारगेट बहुत वड्डा सी। इहनां नूं जदों पुछिआ वी तुहाडा टारगेट किन्ना है, इह कहिंदे लगभग 4-5 हज़ार वलंटीयर बनाउणे सी असीं। तो ये शुरू के टाइमली एक्शन ऑफ लुधियाना पुलिस एक तो यूथ ठगन तो बच गया, एक जेल के जिहड़ा चल रहा स्कैंडल उहदे तो बच गए, तो दूजा जिहड़े उन्हां दा ठगी बज रही सी जिहड़ा कि 999 रुपया अमाउंट कुछ नहीं पर वो लगभग 4 लाख रुपया बन जाता जिहड़ा उन्होंने जे 400 बंदे तो उन्होंने जिहड़ा पैसे लए है। तो इस करके ह्यूज जिहड़ी इहदे च जिहड़ी फाइनैंशियल इंप्लीकेशन है उहदे विच असीं उन्हों क्रैक करन च कामयाब होए हैं। इन्हां तों जिहड़ा प्रिंटर जिहड़ा इत्थे इहदा साथी सूरी उहदे तों प्रिंटर, 3 लैपटॉप ते 1-5 मोबाइल, 4 स्टैंप्स, फिर फर्जी आई कार्ड, फिर AG इंटैलीजेंस न्यू दिल्ली नूं लिखा हुआ एक फेक लैटर जिवें उहदे विच भी असीं तुहाडी वेरीफिकेशन कराउंदे आ, उह असीं रिकवर करन च कामयाब होए। ये जी ये कोले जिहड़ा ये अमन कुमार दे उत्ते 30 केसिज है, 30 केसिज है कुरुक्षेत्र का रहने वाला है। तो ये बेसिकली मजोरिटी केसिज ये कोले फ्रॉड के केसिज है। इनू ये कह सकते हैं भी जिवें कहिंदे ना नटवर लाल जिहड़ा ये नवे टाइप का नटवर लाल सी ते जेल दे विच्चों उस ढंग दा करदा सी, बट असी लुधियाना पुलिस हमेशा ही आपदे क्राइम नूं ट्रैक करन दे विच पूरा जोर लाउंदी रहिंदी है। इवें असीं इस केस नूं ट्रेस करन च कामयाब होए। नहीं इह जी कैंडीडेट्स नूं तां कोले जाण दी लोड़ ही नहीं, ऑनलाइन लिंक दित्ता ते जिहड़े बंदे नौकरी दे चाहवान है इहदे च लिखिआ होइआ, इहदे लिंक दे विच ही तुसीं पढ़ोगे इहदे च लिखिआ होइआ 10वीं तों लै के जिहड़े हू कैन अपलाई उहदे तों लै के 10वीं तों लै के ग्रैजुएशन तक लास्ट जिहड़ी लाइन है 10वीं तों ग्रैजुएशन, तनखा भी लिखी हुई है भी तुहाडी क्वालिफिकेशन दे हिसाब नाल 14,000 तो लैके 22,000 रुपया पर मंथ उन्हां नूं लगेगी। तो अजे
400 यूथ नू ऑल इंडिया इन्होंने ठगिया सी ते हजे वड्डे पद्धर ते होर ठगी दी तैयारी सी पर असी उन्हां नू फड़ लिया। सर सारी ऑनलाइन एडवर्टाइजमेंट करते सी अपनी? ए सारी ऑनलाइन, कोई पेपर च ऐड नहीं की, ऑनलाइन ही ऐड है। ते एक इन्हां ने जिहड़ियां ईमेल आईडीज भी क्रिएट कीतियां ਉਹ ਵੀ ਇਹਦੇ 'ਚ ਇੰਪੋਰਟੈਂਟ ਗੱਲ ਇਹ ਹੈ www.cctns.org ਗੋਵ ਛੱਡਤਾ org.in ਕਰਤਾ, ਮਤਲਬ ਉਹ ਵੀ ਇਹਦਾ ਭੁਲੇਖਾ ਇਵੇਂ ਪੈਂਦਾ ਕਿ ਜਿਵੇਂ ਸਰਕਾਰੀ ਜਿਹੜੀਆਂ ਈਮੇਲਸ ਹੈ ਕਿ ਕਿਸੇ ਨੂੰ ਸ਼ੱਕ ਹੀ ਨਾ ਪਿਆ ਹੋਵੇ ਵੀ ਜਿਹੜਾ ਬੰਦਾ ਅਤੇ 999 ਵਾਲਾ ਬੰਦਾ ਕੋਈ ਇਹ ਵੀ ਨਹੀਂ ਕਿ ਵੀ ਹਿਊਜ ਮਨੀ ਇਨਵੈਸਟ ਕਰ ਰਿਹਾ, ਨਾ ਹੀ ਕਿਸੇ ਨਾਲ ਗੱਲ ਕਰਦਾ, ਉਹ ਨਾਲੇ ਕੋਸ਼ਿਸ਼ ਕਰਦਾ ਵੀ ਦੱਸਾਂ ਨਾ ਕਿਤੇ ਮੇਰੀ ਜੌਬ ਹੈ ਜਿਹੜੀ ਮੈਨੂੰ ਮਿਲ ਜੇ ਅਤੇ ਕਿਸੇ ਨੂੰ ਹੋਰ ਪਤਾ ਵੀ ਨਾ ਲੱਗੇ। ਸਰ ਕਹਿ ਸਕਦੇ ਪੂਰੇ ਭਾਰਤ 'ਚ ਇਹਦਾ ਨੈਟਵਰਕ ਚੱਲ ਰਿਹਾ? 101% ਜੀ, ਪੂਰੇ ਭਾਰਤ 'ਚ ਚੱਲ ਰਿਹਾ ਸੀ। ਇਹਨੂੰ ਇਵੇਂ ਕਹਿ ਸਕਦੇ ਹਾਂ ਵੀ 400 ਨੂੰ ਲੁੱਟ ਲਿਆ ਸੀ ਅਤੇ ਹਜੇ ਹੋਰ ਹਜ਼ਾਰਾਂ ਨੂੰ ਲੁੱਟਣ ਦੀ ਤਿਆਰੀ ਸੀ। ਇਹ ਫੜੇ ਜਾਣ ਕਾਰਨ ਕਿ ਸਾਡੇ ਯੂਥ ਦਾ ਜਿਹੜਾ ਹਾਰਡ ਅਰਨ ਮਨੀ ਹੈ ਉਹ ਲੁੱਟੇ ਜਾਣ ਤੋਂ ਬਚਾਉਣ 'ਚ ਲੁਧਿਆਣਾ ਪੁਲਿਸ ਕਾਮਯਾਬ ਹੋਈ ਹੈ। ਥੈਂਕ ਯੂ ਸੋ ਮਚ। ਇਹਦੇ 'ਚ ਲੁਧਿਆਣਾ ਦੇ ਵਿੱਚ ਅਸੀਂ ਰੀਓਰਗਨਾਈਜ਼ ਕੀਤਾ ਸੀ ਜਿਹੜਾ ਸਾਈਬਰ ਸੈੱਲ, ਉਹਦੇ 'ਚ ਸਾਡੇ ADCP ਹੈੱਡਕੁਆਟਰ ਜਿਹੜੇ ਰੁਪਿੰਦਰ ਭੱਟੀ ਦੇ ਅੰਡਰ, DSP ਰਾਜ ਕੁਮਾਰ ਅਤੇ ਜਤਿੰਦਰ ਜਿਹੜੇ ਸਾਡੇ ਇੰਸਪੈਕਟਰ ਹੈ, ਇੱਕ ਰੀਓਰਗਨਾਈਜ਼ ਕੀਤੇ ਹੋਏ ਸਾਈਬਰ ਸੈੱਲ ਦੇ ਵਿੱਚ ਇੱਕ ਬੜੀ ਪਰਫੈਕਟ ਇਹਨਾਂ ਨੇ ਕੇਸ ਟ੍ਰੇਸ ਕੀਤਾ ਜਿਹੜਾ ਕਿ ਆਲ ਇੰਡੀਆ ਲੈਵਲ 'ਤੇ ਉਹਨੂੰ ਇੰਪੈਕਟ ਕਰਦਾ। ਇਹਨਾਂ ਨੇ ਇੱਕ ਜੇਲ੍ਹ ਸੰਗਰੂਰ ਜੇਲ੍ਹ 'ਚ ਬੈਠੇ ਆਦਮੀ ਨੇ CCTNS ਵਲੰਟੀਅਰਸ ਨਾਂ ਦਾ ਇੱਕ ਵੈਬਸਾਈਟ ਕ੍ਰੀਏਟ ਕੀਤਾ, ਉਹਦੇ 'ਚ ਐਪਲੀਕੇਸ਼ਨ ਇਨਵਾਈਟ ਕੀਤੀਆਂ। ਹਰ ਐਪਲੀਕੇਸ਼ਨ ਦੇਣ ਵਾਲੇ ਤੋਂ 999 ਰੁਪਏ ਉਹਨਾਂ ਨੂੰ ਉਹ ਥਰੂ ਜਿਹੜੇ ਆ ਉਹਦੇ 'ਚ ਜਿਹੜਾ ਉਹਦੇ ਜਮ੍ਹਾਂ ਕਰਾਉਣੇ ਹੁੰਦੇ ਸੀਗੇ ਉਹ ਵੀ ਉਹਦੇ 'ਚ ਲਿੰਕ ਭੇਜਿਆ ਜਾਂਦਾ ਸੀ, ਲਿੰਕ ਰਾਹੀਂ ਔਨਲਾਈਨ ਜਮ੍ਹਾਂ ਕਰਾਏ ਹੁੰਦੇ ਸੀ। ਅਤੇ ਇਸ ਕੇਸ ਨੂੰ ਟਰੇਸ ਕਰਦੇ ਕਰਦੇ ਜਿਹੜਾ ਅਸੀਂ ਉਹਨੂੰ ਅਮਨ ਕੁਮਾਰ ਉਰਫ ਅਭਿਲੋਕ ਵਿਰਾਸ ਨਾਂ ਦਾ ਆਦਮੀ ਜਿਹਦੇ 'ਤੇ 30 ਦੇ ਕਰੀਬ ਮੁਕੱਦਮੇ ਦਰਜ ਹੈ ਅਤੇ ਕੁਰਕਸ਼ੇਤਰ ਹਰਿਆਣੇ ਦਾ ਰਹਿਣ ਵਾਲਾ ਹੈ, ਅਤੇ ਇਹਦਾ ਨਾਭਾ ਜੇਲ੍ਹ ਬ੍ਰੇਕ ਦੇ ਵਿੱਚ ਵੀ ਇਹਦਾ ਉਹਦੇ 'ਚ ਹੈਗਾ ਸੀ, ਅਕਿਊਜ਼ਡ ਹੈ ਜਿਹੜਾ ਅਰੈਸਟ ਹੈ। ਉਹਨੇ ਜੇਲ੍ਹ ਦੇ ਵਿੱਚੋਂ ਬੈਠਿਆਂ ਹੀ ਇਹ ਆਪਦੇ ਮੋਬਾਈਲ 'ਤੇ ਇੱਕ ਇਹੋ ਜਿਹਾ ਜਿਹੜਾ ਸਿਸਟਮ ਬਣਾਇਆ। ਅਸੀਂ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਸਾਡੇ ਆਫਿਸਰਸ ਨੇ ਸੰਗਰੂਰ ਜੇਲ੍ਹ ਨਾਲ ਲਿੰਕ ਕੀਤਾ, ਜਿੱਥੇ ਪ੍ਰੈਜੈਂਟਲੀ ਜਨਵਰੀ 2022 ਵੀ ਇੱਕ ਲਗਭਗ ਇੱਕ ਸਾਲ ਤੋਂ ਜਿਹੜਾ ਉੱਥੇ ਬੰਦ ਆ, ਉਹਨਾਂ ਨਾਲ ਅਸੀਂ ਤਾਲਮੇਲ ਕੀਤਾ, ਉਹਨਾਂ ਨੂੰ ਦੱਸਿਆ ਵੀ ਸਾਡਾ ਵਾਂਟਡ ਅਕਿਊਜ਼ ਹੈ, ਅਤੇ ਪਰ ਉਹਨਾਂ ਨੇ ਸਾਨੂੰ ਸੰਗਰੂਰ ਜੇਲ੍ਹ ਨੇ ਟਾਈਮਲੀ ਹੈਲਪ ਦਿੰਦਿਆਂ ਹੋਇਆ ਇਹਦੇ 2 ਮੋਬਾਈਲ ਹੈ ਉਹਦੇ 'ਚੋਂ ਰਿਕਵਰ ਕਰ ਲਏ। ਇੱਕ ਮੋਬਾਈਲ ਇਹਨੂੰ ਜਦੋਂ ਫੜੇ ਜਾਣ ਤੋਂ ਬਾਅਦ ਇਮੀਡੀਏਟਲੀ ਇਹਨੇ ਥੱਲੇ ਮਾਰ ਕੇ ਤੋੜਤਾ, ਉਹਦੀ ਸਕਰੀਨ ਟੁੱਟ ਗਈ, ਮੇ ਬੀ ਡਾਟਾ ਉਹਦੇ 'ਚ ਸੇਫ ਹੋਊਗਾ, ਅਤੇ ਉੱਥੇ ਇੱਕ ਡਿਫਰੈਂਟ ਇਹਨਾਂ 'ਤੇ ਕੇਸ ਰਜਿਸਟਰਡ ਹੋ ਗਿਆ। ਅਤੇ ਇਹਨੂੰ ਇਹ ਕਹਿ ਸਕਦੇ ਹਾਂ ਕਿ ਇੱਕ ਇਹੋ ਜਿਹਾ ਸਕੈਂਡਲ ਜਿਹੜੇ ਲਗਭਗ 999 ਰੁਪਏ 400 ਬੰਦੇ ਜਮ੍ਹਾਂ ਕਰਾ ਚੁੱਕੇ ਸੀ, UP ਦੇ, ਤੇਲੰਗਾਨਾ ਦੇ, ਮੱਧਿਆ ਪ੍ਰਦੇਸ਼ ਦੇ, ਪੰਜਾਬ ਦੇ ਵਲੰਟੀਅਰ ਇਹਦੇ ਵਿੱਚੋਂ ਜਿਹੜੇ ਇਹਦੇ ਵਲੰਟੀਅਰ ਬਣੇ ਸੀ, ਅਤੇ ਉਹ ਅਸੀਂ ਕੇਸ ਕ੍ਰੈਕ ਕਰਨ 'ਚ ਕਾਮਯਾਬ ਹੋਏ ਹਾਂ। ਅਤੇ ਮੈਨੂੰ ਲੱਗਦਾ ਵੀ ਇਹਨਾਂ ਦਾ ਟਾਰਗੇਟ ਬਹੁਤ ਵੱਡਾ ਸੀ। ਇਹਨਾਂ ਨੂੰ ਜਦੋਂ ਪੁੱਛਿਆ ਵੀ ਤੁਹਾਡਾ ਟਾਰਗੇਟ ਕਿੰਨਾ ਹੈ, ਇਹ ਕਹਿੰਦੇ ਲਗਭਗ 4-5 ਹਜ਼ਾਰ ਵਲੰਟੀਅਰ ਬਣਾਉਣੇ ਸੀ ਅਸੀਂ। ਅਤੇ ਇਹਦੇ ਵਿੱਚੋਂ ਸ਼ੁਰੂ ਦੇ ਵਿੱਚ ਟਾਈਮਲੀ ਐਕਸ਼ਨ ਆਫ ਲੁਧਿਆਣਾ ਪੁਲਿਸ, ਇੱਕ ਤਾਂ ਯੂਥ ਠੱਗਣ ਤੋਂ ਬਚ ਗਿਆ, ਇੱਕ ਜੇਲ੍ਹ ਦੇ ਵਿੱਚ ਜਿਹੜਾ ਚੱਲ ਰਿਹਾ ਸਕੈਂਡਲ ਉਹਦੇ ਤੋਂ ਬਚ ਗਏ, ਅਤੇ ਦੂਜਾ ਜਿਹੜੇ ਉਹਨਾਂ ਦਾ ਠੱਗੀ ਵੱਜ ਰਹੀ ਸੀਗੀ ਜਿਹੜਾ ਕਿ 999 ਰੁਪਇਆ ਅਮਾਊਂਟ ਕੁਛ ਨਹੀਂ ਪਰ ਉਹ ਲਗਭਗ 4 ਲੱਖ ਰੁਪਇਆ ਬਣ ਜਾਂਦਾ ਜਿਹੜਾ ਉਹਨਾਂ ਨੂੰ ਜੇ 400 ਬੰਦੇ ਤੋਂ ਉਹਨਾਂ ਨੇ ਜਿਹੜਾ ਪੈਸੇ ਲਏ ਹੈ। ਅਤੇ ਇਸ ਕਰਕੇ ਹਿਊਜ ਜਿਹੜੀ ਇਹਦੇ 'ਚ ਜਿਹੜੀ ਫਾਈਨੈਂਸ਼ੀਅਲ ਇੰਪਲੀਕੇਸ਼ਨ ਹੈ ਉਹਦੇ ਵਿੱਚ ਅਸੀਂ ਉਹਨੂੰ ਕ੍ਰੈਕ ਕਰਨ 'ਚ ਕਾਮਯਾਬ ਹੋਏ ਹਾਂ। ਇਹਨਾਂ ਤੋਂ ਜਿਹੜਾ ਪ੍ਰਿੰਟਰ ਜਿਹੜਾ ਇੱਥੇ ਇਹਦਾ ਸਾਥੀ ਸੂਰੀ, ਉਹਦੇ ਤੋਂ ਪ੍ਰਿੰਟਰ, 3 ਲੈਪਟੋਪ ਅਤੇ 1-5 ਮੋਬਾਈਲ, 4 ਸਟੈਂਪ, ਫਿਰ ਫਰਜੀ ਆਈ ਕਾਰਡ, ਫਿਰ AG ਇੰਟੈਲੀਜੈਂਸ ਨਿਊ ਦਿੱਲੀ ਨੂੰ ਲਿਖਿਆ ਹੋਇਆ ਇੱਕ ਫੇਕ ਲੈਟਰ, ਜਿਵੇਂ ਉਹਦੇ ਵਿੱਚ ਵੀ ਅਸੀਂ ਤੁਹਾਡੀ ਵੇਰੀਫਿਕੇਸ਼ਨ ਕਰਾਉਂਦੇ ਹਾਂ, ਉਹ ਅਸੀਂ ਰਿਕਵਰ ਕਰਨ 'ਚ ਕਾਮਯਾਬ ਹੋਏ। ਸਰ ਪਹਿਲੇ ਵੀ ਇਸ ਤਰ੍ਹਾਂ ਦੀ ਸਾਈਬਰ ਠੱਗੀਆਂ ਕਰਦਾ ਸੀਗਾ? ਇਹਦੇ ਵਿੱਚ ਜੀ ਇਹਦੇ ਕੋਲ ਜਿਹੜਾ ਇਹ ਆ ਇਹਦੇ 'ਚ ਅਮਨ ਕੁਮਾਰ ਦੇ ਉੱਤੇ 30 ਕੇਸਿਸ ਹੈ, ਕੁਰਕਸ਼ੇਤਰ ਦਾ ਇਹ ਰਹਿਣ ਵਾਲਾ ਹੈ, ਅਤੇ ਇਹ ਬੇਸਿਕਲੀ ਮਜੋਰਟੀ ਕੇਸਿਸ ਇਹਦੇ ਕੋਲ ਇਹ ਫਰੋਡ ਦੇ ਕੇਸਿਸ ਹੈ। ਇਹਨੂੰ ਇਹ ਕਹਿ ਸਕਦੇ ਹਾਂ ਵੀ ਜਿਵੇਂ ਕਹਿੰਦੇ ਨਾ ਨਟਵਰ ਲਾਲ, ਜਿਹੜਾ ਇਹ ਨਵੇਂ ਟਾਈਪ ਦਾ ਨਟਵਰ ਲਾਲ ਸੀ ਅਤੇ ਜੇਲ੍ਹ ਦੇ ਵਿੱਚੋਂ ਉਸ ਢੰਗ ਦਾ ਕਰਦਾ ਸੀ, ਬਟ ਅਸੀਂ ਲੁਧਿਆਣਾ ਪੁਲਿਸ ਹਮੇਸ਼ਾ ਹੀ ਆਪਦੇ ਕ੍ਰਾਈਮ ਨੂੰ ਟਰੈਕ ਕਰਨ ਦੇ ਵਿੱਚ ਪੂਰਾ ਜ਼ੋਰ ਲਾਉਂਦੀ ਰਹਿੰਦੀ ਹੈ, ਇਵੇਂ ਅਸੀਂ ਇਸ ਕੇਸ ਨੂੰ ਟਰੈਕ ਕਰਨ ਕਾਮਯਾਬ ਹੋਏ। ਕੈਂਡੀਡੇਟ ਟਾਰਗੇਟ ਕਿਵੇਂ ਕਰਦੇ ਸੀਗੇ ਜੀ, ਕਿਸ ਤਰੀਕੇ? ਨਹੀਂ,
ਜੀ ਕੈਂਡੀਡੇਟਸ ਨੂੰ ਤਾਂ ਕੋਲੇ ਜਾਣ ਦੀ ਲੋੜ ਹੀ ਨਹੀਂ, ਆਨਲਾਈਨ ਲਿੰਕ ਦਿੱਤਾ ਅਤੇ ਜਿਹੜੇ ਬੰਦੇ ਨੌਕਰੀ ਦੇ ਚਾਹਵਾਨ ਹੈ ਇਹਦੇ 'ਚ ਲਿਖਿਆ ਹੋਇਆ, ਇਹਦੇ ਲਿੰਕ ਦੇ ਵਿੱਚ ਹੀ ਤੁਸੀਂ ਪੜ੍ਹੋਗੇ ਇਹਦੇ 'ਚ ਲਿਖਿਆ ਹੋਇਆ ਦਸਵੀਂ ਤੋਂ ਲੈ ਕੇ ਜਿਹੜੇ ਹੂ ਕੈਨ ਅਪਲਾਈ ਉਹਦੇ ਤੋਂ ਲੈ ਕੇ ਦਸਵੀਂ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ, ਲਾਸਟ ਜਿਹੜੀ ਲਾਈਨ ਹੈ ਦਸਵੀਂ ਤੋਂ ਗ੍ਰੈਜੂਏਸ਼ਨ, ਤਨਖਾਹ ਵੀ ਲਿਖੀ ਹੋਈ ਹੈ ਵੀ ਤੁਹਾਡੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ 14,000 ਤੋਂ ਲੈ ਕੇ 22,000 ਰੁਪਇਆ ਪਰ ਮੰਥ ਉਹਨਾਂ ਨੂੰ ਲੱਗੂਗੀ। ਅਤੇ ਹਜੇ 400 ਯੂਥ ਨੂੰ ਆਲ ਇੰਡੀਆ ਇਹਨਾਂ ਨੇ ਠੱਗਿਆ ਸੀ ਅਤੇ ਹਜੇ ਵੱਡੇ ਪੱਧਰ 'ਤੇ ਹੋਰ ਠੱਗੀ ਦੀ ਤਿਆਰੀ ਸੀ, ਪਰ ਅਸੀਂ ਉਹਨਾਂ ਨੂੰ ਫੜ ਲਿਆ। ਸਰ ਸਾਰੀ ਆਨਲਾਈਨ ਹੀ ਐਡਵਰਟਾਈਜਮੈਂਟ ਕਰਦੇ ਸੀ ਆਪਣੀ? ਇਹ ਸਾਰੀ ਆਨਲਾਈਨ, ਕੋਈ ਪੇਪਰ 'ਚ ਐਡ ਨਹੀਂ ਜੀ, ਆਨਲਾਈਨ ਹੀ ਐਡ ਹੈ। ਅਤੇ ਇੱਕ ਇਹਨਾਂ ਨੇ ਜਿਹੜੀਆਂ ਈਮੇਲ ਆਈਡੀਜ਼ ਵੀ ਕ੍ਰੀਏਟ ਕੀਤੀਆਂ ਉਹ ਵੀ ਇਹਦੇ 'ਚ ਇੰਪੋਰਟੈਂਟ ਗੱਲ ਇਹ ਹੈ www.cctns.org ਗੋਵ ਛੱਡਤਾ, org.in ਕਰਤਾ, ਮਤਲਬ ਉਹ ਵੀ ਇਹਦਾ ਭੁਲੇਖਾ ਇਵੇਂ ਪੈਂਦਾ ਕਿ ਜਿਵੇਂ ਸਰਕਾਰੀ ਜਿਹੜੀਆਂ ਈਮੇਲਸ ਹੈ ਕਿ ਕਿਸੇ ਨੂੰ ਸ਼ੱਕ ਹੀ ਨਾ ਪਿਆ ਹੋਵੇ ਵੀ ਜਿਹੜਾ ਬੰਦਾ, ਅਤੇ 999 ਵਾਲਾ ਬੰਦਾ ਕੋਈ ਇਹ ਵੀ ਨਹੀਂ ਕਿਹਾ ਵੀ ਹਿਊਜ ਮਨੀ ਇਨਵੈਸਟ ਕਰ ਰਿਹਾ, ਨਾ ਹੀ ਕਿਸੇ ਨਾਲ ਗੱਲ ਕਰਦਾ, ਉਹ ਨਾਲੇ ਕੋਸ਼ਿਸ਼ ਕਰਦਾ ਵੀ ਦੱਸਾਂ ਨਾ ਕਿਤੇ ਮੇਰੀ ਜੋਬ ਹੈ ਜਿਹੜੀ ਮੈਨੂੰ ਮਿਲ ਜੇ ਅਤੇ ਕਿਸੇ ਨੂੰ ਹੋਰ ਪਤਾ ਵੀ ਨਾ ਲੱਗੇ। ਸਰ ਕਹਿ ਸਕਦੇ ਪੂਰੇ ਭਾਰਤ ਦਾ ਨੈਟਵਰਕ ਚੱਲ ਰਿਹਾ ਸੀ? 101% ਜੀ ਪੂਰੇ ਭਾਰਤ 'ਚ ਚੱਲ ਰਿਹਾ ਸੀ। ਇਹਨੂੰ ਇਵੇਂ ਕਹਿ ਸਕਦੇ ਹਾਂ ਵੀ 400 ਨੂੰ ਲੁੱਟ ਲਿਆ ਸੀ ਅਤੇ ਹਜੇ ਹੋਰ ਹਜ਼ਾਰਾਂ ਨੂੰ ਲੁੱਟਣ ਦੀ ਤਿਆਰੀ ਸੀ। ਇਹ ਫੜੇ ਜਾਣ ਕਰਕੇ ਸਾਡੇ ਯੂਥ ਦਾ ਜਿਹੜਾ ਹਾਰਡ ਅਰਨ ਮਨੀ ਹੈ ਉਲਟੇ ਜਾਣ ਤੋਂ ਬਚਾਉਣ 'ਚ ਲੁਧਿਆਣਾ ਪੁਲਿਸ ਕਾਮਯਾਬ ਹੋਈ ਹੈ। ਥੈਂਕ ਯੂ ਸੋ ਮਚ।